सो जिवें उन्हां दे बिहेवियर की गल करा, क्योंकि करण औजला सुरखियां च रहिंदे ने नैगेटिव तरीके नाल, उन्हां दे गाने सब नूं बहुत पसंद आ, बट जद कॉन्ट्रोवर्सी की गल आती है सो हमेशा वो मतलब उत्ते ही पॉपअप कर दी उन्हां दी वीडियोज़। सो परसनली वो कहे जे इंसान ने कॉन्ट्रोवर्सी जिहड़े उपर रहणगे जी उन्हां दी तां कॉन्ट्रोवर्सी बननी बननी है। मैं ही कुछ इदा की गल कह देना कंट्रोवर्सी सवेरे ही बन जानी है, ठीक है जी। जो मैं थले ही मैं जो मर्जी किसी गाला भी कड़न तो मेरी कंट्रोवर्सी बननी नहीं है ना। एक गाना पहचान नहीं दे सकया, दूजा नहीं दे सकया, मैं तो घरद्या दे की, मैं तो यार की जेब च भी कोई पैसा नहीं रहन दिता है ना ला ला के। हाय औखा है तैनू छड़ना, बिन तेरे रह होना नहीं, नाल तेरे सा चल दे बिछड़ के वे जी होना नहीं, तेरे लई मैं जान भी रखदा थोड़ी आ सजना, मंग दुआवां प्यार मैं पाया दिल तोड़ी ना सजना, मंग दुआवां प्यार मैं पाया दिल तोड़ी ना सजना, दिल तोड़ी ना सजना। उठ के सवेरे बॉडी पंप करदा, खून जंप करदा, मैं नारा डंप करदा, ब्लड वांगू अखां वेख लाल गोरीए, चाह दे नाल गोरीए नहीं काला माल गोरीए, उठा तड़के जट बढ़ के, ओ नशा हुंदा गुड़े मेरे कोले खड़ के, चेस्ट ते टक वैल पुणे दी गवाही, मौत दे सरूर नाल टैटनी, सरी तो पंजाब पंजाब तो वलैतनी, किन्ने कने यार आपे कर लई तू मैथनी, सरी तो पंजाब पंजाब तो वलैतनी, किन्ने कने यार आपे कर लई तू मैथनी। सत श्री अकाल जी, तुसी देख रहे हो डेली पोस्ट पंजाबी ते मैं हाँ थोड़े नाल सोनाली। जो असी स्क्रॉल करते हैं ना यूट्यूब पर, सो सब तो ट्रेंडिंग नंबर वन पर जो चल रहा उन्होंने सुनने की जी चाह होंगी ना हमेशा होंगी, बट असं सोचते हैं वाह यार दिस सोंग और दिस वीडियो और जो भी इज ऑन ट्रेंडिंग नंबर वन पर, आई विश असी इस बंदे नूं मिल सकते तो पूछ सकते कि कितनी की मेहनत लगी होनी नंबर वन पर पहुँचने लई। सो अजकल यूट्यूब पर एक गाना चल रहा है मैथ, स्कूल वाला मैथ नहीं कि गाने मैथ की गल कर रही हूँ, जिस तो जो सिंगर ने गाया है करण औजला के नाल, वो गाना यूट्यूब पर नंबर वन पर चल रहा है, तो हूँ वो नंबर वन वाले मेरे नाल बैठे ने। कैन यू प्लीज़ पैन द कैमरा, मैं गल कर रही हूँ दिलजीत चाहल जी। सत श्री अकाल। सत श्री अकाल जी, थैंक यू बहुत बहुत ता, सारी तारी टीम का, डेली पोस्ट का जिन्होंने अज इंटरव्यू रखी, तो दर्शकों के रूबरू किया मैं। हाँ जी, थैंक यू सो मच, थोड़ा भी इन्ना चंगा थानू तुसी एंटरटेन सानू किता उस गाने राही। बट एक सवाल जड़ा आ जहन दे विच, आ गाना ट्रेंडिंग नंबर वन पर चल रहा है तो तुसी कल्ले आ गए, करण औजला नूं नहीं लैके आए? करण औजला वीरा कनेडा जाया हले, तो आप इतने इंडिया जा करोना चलता जहाजा वाले आन नहीं देंगे। अच्छा दिलजीत, थानू जो पूछा थानू शायद इंडस्ट्री च 3-4 या 5 साल हो गए, राइट? हाँ जी, 5 साल हो गए। गाने मैं लगता है इसी गाने तो बहुत ज़्यादा हाइप मिले या थोड़ा लोग इस गाने तो जान रहे हैं, कि लगता है करण औजला के करके गाँव ट्रेंडिंग नंबर वन पर आया या थोड़ी 5 साल की मेहनत आ? क्योंकि जिते तक मैं पता है थोड़े 5 साल के सिर्फ 5 गाने इतने तक किन्ने आर्टिस्ट इदा के फिरते हैं जिन्हें महीने च ही 5 गाने आ जाते हैं। गाँव करण औजले वीरे का बहुत व्डा हथ है, ये क्यों ट्रेंडिंग रेंदे ही रेंदे है ना। सो मैं ये मेरा नाल गाना उन्होंने तो सुब बनया उन्होंने नाल गाँव करन का, सो बहुता ज़्यादा श्रेय तो उन्होंने जाता भी गाना ट्रेंडिंग नंबर वन पर स्टैंड कर रहा। सो मैं सारे के सामने आया, मेरी आवाज़ तो लोगों को पता लगा भी ये भी हैगा आ। पहला मेरे जोड़े गाने से लोगों तक पहुँच जाते पर पता नहीं लगता से कि वा गाना गाने मैं सुनने मिलते है ना अपने बजते से, पर मेरी अपनी पहचान नहीं सी बनती उन्होंने। इस बार करण वीरे का करके मेरी अपनी पहचान लोगों तक पहुंची है, भी हूँ वो गाने भी सारे लोगों को पता लग गया भी इसे ने गाए हैं। दिलजीत की होंगे इंडस्ट्री के ना फ्रेंड्स सारे होंगे ने बट बहुते फ्रेंडली नहीं होंगे जब गल काम की आँदी आ। सो करण औजला इज़ अ ट्रेंड सैटर इन पंजाबी इंडस्ट्री, क्या आउट ऑफ दैट भी असं कह सकते हैं। सो उन्होंने जे पुछा थोनों एक्सपीरियंस काम कर, पहली गल तो पहला सवाल है कि फ्रेंडली वाली जी मैं गल कही बहुत आई डोंट थिंक सो कि कोई इदा ही थो पहला इस गल का जवाब देवो कि इस तो पहला करण औजला तो पहला किन्ने की सिंगर्स नू अप्रोच किया कि इकट्ठा गाना करना ने? पहला किसी नू किया नहीं, पहला ये भी आप ही करना, तो आप ही करते रहे, आप ही अपना गाना बना के अगे लिया रहे, फिर पता लगा भी ये वास्ते है ना एक बंदा इदा का चाहिए जरा पूरा उपर हो। मेरा ये अपना मनना भी अज की डेट के अगे आने सू एक बंदा सहारा बनना जरूरी है, जेड़ा जेड़ा साढ़े उपर जेड़ा पहला ही पूरी जिदी रीच बहुत ज़्यादा हो दर्शकों तक जो पहुँचता हो फिर आप पहुँच सकते हैं।
ਗਾਣੇ ਮੇਰੇ ਪਸੰਦ ਕਰਦੇ ਸੀ, ਪਰ ਮੇਰੀ ਆਪਣੀ ਪਹਿਚਾਣ ਨਹੀਂ ਸੀ ਬਣਦੀ ਉਹਦੇ ਨਾਲ, ਹੈ ਨਾ, ਕਿਸੇ ਨੂੰ ਪਤਾ ਨਹੀਂ ਸੀ ਆਹ ਗਾਣਾ ਕਿਹਦਾ ਹੈ ਨਾ। ਸੋ ਇਹ ਚੱਕਰ ਆ ਵੀ ਉਹ ਰੀਚ ਵਾਲਾ ਬੰਦਾ ਬਹੁਤ ਜ਼ਰੂਰੀ ਆ ਅੱਜ ਦੀ ਡੇਟ 'ਚ ਮੈਨੂੰ ਲੱਗਦਾ। ਸੋ ਕਰਨ ਔਜਲਾ ਦਾ ਕੀ ਆ ਕਿ ਪਤਾ ਲੱਗ ਗਿਆ ਕਿ ਉਹ ਤੁਸੀਂ ਨਵੇਂ ਹੀ ਕਹਿ ਸਕਦੇ ਸੀ, ਤੁਸੀਂ ਮਤਲਬ ਕਹਿ ਰਹੇ ਹੋ ਕਿ ਲੋਕਾਂ ਤੱਕ ਆਵਾਜ਼ ਪਹੁੰਚਦੀ ਸੀ ਬਟ ਇੰਨਾ ਪਿਆਰ ਨਹੀਂ ਸੀ ਮਿਲਦਾ। ਸੋ ਕਰਨ ਔਜਲਾ ਨੇ ਤੁਹਾਡਾ ਹੱਥ ਫੜਿਆ, ਤੁਹਾਡਾ ਗਾਣਾ ਆਇਆ, ਹੁਣ ਟ੍ਰੈਂਡਿੰਗ ਨੰਬਰ 1 'ਤੇ ਚੱਲ ਰਿਹਾ। ਆਮ ਸ਼ੋਰ ਤੁਸੀਂ ਸੋਚਿਆ ਨਹੀਂ ਹੋਵੇਗਾ ਕਿ ਇੱਕਦਮ ਗਾਣਾ ਇੱਦਾਂ ਟ੍ਰੈਂਡਿੰਗ 'ਤੇ ਚੱਲ ਰਿਹਾ। ਸੋ ਜਿਵੇਂ ਉਹਨਾਂ ਦੇ ਬਿਹੇਵੀਅਰ ਦੀ ਗੱਲ ਕਰਾਂ, ਕਿਉਂਕਿ ਕਰਨ ਔਜਲਾ ਸੁਰਖੀਆਂ 'ਚ ਰਹਿੰਦੇ ਨੇ ਨੈਗੇਟਿਵ ਤਰੀਕੇ ਨਾਲ, ਉਹਨਾਂ ਦੇ ਗਾਣੇ ਸਭ ਨੂੰ ਬਹੁਤ ਪਸੰਦ ਆ, ਬਟ ਜਦ ਕੰਟਰੋਵਰਸੀ ਦੀ ਗੱਲ ਆਉਂਦੀ ਆ ਸੋ ਹਮੇਸ਼ਾ ਉਹ ਮਤਲਬ ਉੱਤੇ ਹੀ ਪੌਪ ਅਪ ਕਰਦੀ ਹੈ ਉਹਨਾਂ ਦੀ ਵੀਡੀਓਜ਼। ਸੋ ਪਰਸਨਲੀ ਉਹ ਕਿਹੋ ਜਿਹੇ ਇਨਸਾਨ ਨੇ? ਬਹੁਤ ਘੈਂਟ ਬੰਦਾ ਜੀ, ਬਹੁਤ, ਆਪਾਂ ਤਾਂ ਇੱਥੇ ਇਕੱਠੇ ਰਹੇ ਜਦੋਂ ਆਏ ਸੀਗੇ, ਬਹੁਤ ਮਿਲਦੇ ਰਹੇ ਹਾਂ। ਸੋ ਬਹੁਤ ਪੋਜ਼ਿਟਿਵ ਆ, ਬਹੁਤ ਉਮਰ ਛੋਟੀ ਆ ਪਰ ਬੰਦੇ ਦੀਆਂ ਗੱਲਾਂ ਬਹੁਤ ਵਧੀਆ, ਉਹਦੀ ਸੋਚ ਬਹੁਤ ਵਧੀਆ। ਬਟ ਕਿਉਂ ਲੱਗਦਾ ਦਿਲਜੀਤ ਕਿ ਮਤਲਬ ਕੀ ਹੁੰਦਾ ਹੈ ਕਿ ਉਹ ਇੰਨੇ ਜਿਹੇ ਚੰਗੇ ਆ ਤੁਸੀਂ ਕਹਿ ਰਹੇ ਹੋ, ਸੋ ਕਿਉਂ ਹਮੇਸ਼ਾ ਹੀ ਕੰਟਰੋਵਰਸੀਜ਼ ਦੇ ਵਿੱਚ ਰਹਿੰਦੇ ਆ? ਕੰਟਰੋਵਰਸੀ ਜਿਹੜੇ ਉੱਪਰ ਰਹਿਣਗੇ ਜੀ, ਉਹਨਾਂ ਦੀ ਤਾਂ ਕੰਟਰੋਵਰਸੀ ਬਣਨੀ ਬਣਨੀ ਆ। ਇੱਥੇ ਮੈਂ ਹੀ ਕੁਝ ਇੱਦਾਂ ਦੀ ਗੱਲ ਕਹਿ ਦੇਣਾ, ਕੰਟਰੋਵਰਸੀ ਸਵੇਰੇ ਹੀ ਬਣ ਜਾਣੀ ਆ, ਠੀਕ ਹੈ ਜੀ। ਜਦੋਂ ਮੈਂ ਥੱਲੇ ਹੀ ਮੈਂ ਜੋ ਮਰਜ਼ੀ ਕਿਸੇ ਨੂੰ ਗਾਲਾਂ ਵੀ ਕੱਢਦਾ, ਮੇਰੀ ਕੰਟਰੋਵਰਸੀ ਬਣਨੀ ਨਹੀਂ, ਹੈ ਨਾ। ਸੋ ਉਹ ਉੱਪਰ ਆ, ਉਹਨਾਂ ਦੇ ਮੂੰਹ 'ਚੋਂ ਇੱਕ ਵੀ ਗੱਲ ਨਿਕਲੀ ਉਹ ਕੰਟਰੋਵਰਸੀ ਬਣਦੀ ਆ। ਸੋ ਇਹ ਵੀ ਕਰਮਾ ਨਾ ਹੀ ਹੁੰਦਾ। ਬਿਲਕੁਲ ਬਿਲਕੁਲ। ਅੱਛਾ ਹੁਣ ਲੈਟਸ ਟਾਕ ਅਬਾਊਟ ਯੂਰ ਸੌਂਗਸ, ਕਿ ਇੰਨਾ ਗੈਪ ਕਿਉਂ ਦਿੰਦੇ ਹੋ ਤੁਸੀਂ, ਇੰਨਾ ਟਾਈਮ 5 ਸਾਲਾਂ 'ਚ ਸਿਰਫ 5 ਗਾਣੇ, ਇੱਦਾਂ ਕਿਉਂ? ਦੇਖੋ ਜੀ, ਇੱਕ ਗਾਣਾ ਬਣਾਉਣ ਲਈ ਬਹੁਤ ਪੈਸੇ ਲੱਗਦੇ ਆ, ਹੈ ਨਾ, ਅਤੇ ਉਹ ਗਾਣਾ ਜਦੋਂ ਫਲੋਪ ਹੋ ਜਾਂਦਾ ਫਿਰ ਸਾਲ ਤਾਂ ਵੈਸੇ ਨਹੀਂ ਉੱਠਿਆ ਜਾਂਦਾ ਬੰਦੇ ਕੋਲ, ਹੈ ਨਾ। ਉਹ ਪੈਸੇ ਇਕੱਠੇ ਕਰਕੇ ਹੁਣ ਅੱਜ ਗਾਣਾ ਚੱਲ ਗਿਆ, ਹੈ ਨਾ, ਹੁਣ ਗਾਣੇ ਆਉਣਗੇ ਪੂਰੀ ਸਪੀਡ ਨਾਲ, ਵੇਖੀ ਜਾਇਓ ਬਸ ਬਣਦਾ ਕੀ ਹੈ। ਹਾਂਜੀ। ਸੋ ਤੁਸੀਂ ਭਾਵੇਂ ਕਿਸੇ ਨੂੰ ਅਪਰੋਚ ਨਹੀਂ ਕੀਤਾ ਹੋਵੇਗਾ, ਤੁਸੀਂ ਇੰਨੀ ਵੱਡੀ ਸਟੇਟਮੈਂਟ ਦਿੱਤੀ ਜੋ ਕਿ ਮੈਨੂੰ ਲੱਗਦਾ ਬਹੁਤੇ ਲੋਕ ਕੈਮਰਾ 'ਤੇ ਦਿੰਦੇ ਨਹੀਂ ਜਦ ਬਹੁਤ ਫੇਮਸ ਹੋ ਜਾਂਦੇ ਆ। ਸੋ ਤੁਸੀਂ ਬਹੁਤ ਬਲੰਟਲੀ ਅਤੇ ਬਹੁਤ ਡੀਸੈਂਟ ਤਰੀਕੇ ਨਾਲ ਕਿਹਾ ਕਿ ਪੈਸਾ ਲੱਗਦਾ ਗਾਣੇ 'ਤੇ ਅਤੇ ਫਿਰ ਬਹੁਤ ਔਖਾ ਉੱਠਦਾ ਬੰਦਾ। ਸੋ ਬਾਕੀ ਸਿੰਗਰਸ ਨੂੰ ਨਹੀਂ ਅਪਰੋਚ ਕੀਤਾ ਕਦੇ, ਬਾਕੀ ਟਰਾਈ ਨਹੀਂ ਕੀਤਾ, ਕਿਉਂਕਿ ਇੰਡਸਟਰੀ ਵਿੱਚ ਤਾਂ ਸਭ ਮਿਲ ਜੁਲ ਕੇ ਰਹਿੰਦੇ ਨੇ, ਪਹਿਲਾਂ ਵਾਲੀ ਗੱਲ, ਮਿਲ ਜੁਲ ਕੇ ਰਹਿੰਦੇ ਨੇ ਪਰ ਜਦ ਕੰਮ ਦੀ ਗੱਲ ਆਉਂਦੀ ਆ ਉਦੋਂ ਫਰੈਂਡਲੀ ਨਹੀਂ ਹੁੰਦੇ। ਸੋ ਕਦੇ ਅਪਰੋਚ ਨਹੀਂ ਕੀਤਾ, ਕਦੇ ਚਾਹਿਆ ਨਹੀਂ ਕਿ ਮੈਂ ਇੱਕਦਮ ਗਾਇਬ ਹੋ ਰਿਹਾ, ਭਾਵੇਂ ਤੁਹਾਡਾ ਪੈਸੇ ਦਾ ਰੌਲਾ ਸੀਗਾ ਜੋ ਮਰਜ਼ੀ ਸੀਗਾ, ਬਟ ਤੁਸੀਂ ਬਿਲਕੁਲ ਗਾਇਬ ਹੀ ਹੋ ਗਏ ਸੀਗੇ। ਕਿਵੇਂ ਤੁਸੀਂ ਆਏ ਹੋ ਹੁਣ, ਤੁਹਾਨੂੰ ਪੁਸ਼ ਮਿਲੇ? ਮੈਂ ਕਬੱਡੀ ਖੇਡਦਾ ਸੀ, ਕਬੱਡੀ ਤੋਂ ਇੱਧਰ ਆਇਆ, ਹੈ ਨਾ। ਇੱਕ ਗਾਣਾ ਪਹਿਚਾਣ ਨਹੀਂ ਦੇ ਸਕਿਆ, ਦੂਜਾ ਨਹੀਂ ਦੇ ਸਕਿਆ। ਮੈਂ ਤਾਂ ਘਰਦਿਆਂ ਦੇ ਕੀ, ਮੈਂ ਤਾਂ ਯਾਰਾਂ ਦੀ ਜੇਬ 'ਚ ਵੀ ਕੋਈ ਪੈਸਾ ਨਹੀਂ ਰਹਿਣ ਦਿੱਤਾ, ਹੈ ਨਾ, ਲਾ ਕੇ। ਸੋ ਮੈਨੂੰ ਬਹੁਤ ਜ਼ਿਆਦਾ ਸਹਿਯੋਗ ਦਿੱਤਾ ਮੇਰੇ ਵੀਰ ਸੱਤੇ ਰਮਦਾਸ ਹੋਣਾ ਨੇ, ਲੱਖਾ ਭਾਜੀ। ਸੋ ਮੇਰੇ ਜਿੰਨੇ ਵੀ ਫਰੈਂਡ ਸਰਕਲ ਸੀਗਾ ਵੀ ਕਦੀ ਜਿੰਨੇ ਵੀ ਮੰਗੇ ਉਹਨਾਂ ਕੋਲੋਂ, ਹੈ ਨਾ, ਵੀ ਵੀਰੇ ਵੀਡੀਓ ਆ, ਵੀਰੇ ਆ ਪਾਈ ਜਾਣੇ, ਬਸ ਪਾਈ ਕਹਿੰਦੇ। ਕਦੀ ਵੀ ਕਿਸੇ ਨੇ ਇਹ ਨਹੀਂ ਕਿਹਾ ਵੀ ਤੂੰ ਬਸ ਕਰ ਨਾ ਕਰ, ਵੀ ਖਰਾ ਪੈਸੇ ਬਹੁਤ ਲੱਗੀ ਜਾਂਦੇ, ਹੈ ਨਾ, ਬਹੁਤ ਪੈਸੇ ਲੱਗਦੇ। ਤੁਹਾਨੂੰ ਵੀ ਪਤਾ ਗਾਣਾ 2 ਮਿੰਟ ਦਾ ਹੁੰਦਾ, 3 ਮਿੰਟ ਦਾ, ਆਪਾਂ ਵੇਖ ਕੇ ਕਹਿ ਦਿੰਦੇ ਹਾਂ ਵੀ ਠੀਕ ਹੀ ਆ ਜਾਂ ਵਧੀਆ, ਬਸ ਉਸ ਤੋਂ ਬਾਅਦ, ਹੈ ਨਾ। ਪਰ ਉਹਦੇ ਪਿੱਛੇ ਬੰਦੇ ਨੇ ਕਿੱਦਾਂ ਬਣਾਇਆ ਗਾਣਾ, ਉਹ ਉਹਨਾਂ ਨੂੰ ਨਹੀਂ ਪਤਾ ਹੁੰਦਾ। ਸੋ ਇਹ ਫਰਕ ਆ ਗਾਣੇ ਲੇਟ ਆਉਣ ਦਾ, ਇੱਕ ਦੋ ਗਾਣੇ ਕਰਕੇ ਕਲਾਕਾਰਾਂ ਦੇ ਗਾਣੇ ਕਿਉਂ ਨਹੀਂ ਆਉਂਦੇ, ਬਹੁਤ ਮਹਿੰਗੀ ਲਾਇਨ ਆ ਜੀ ਇਹਦੇ ਵਿੱਚ। ਵੀਡੀਓ ਇੰਨੀਆਂ ਮਹਿੰਗੀਆਂ, ਇੰਨੇ ਮਹਿੰਗੇ ਸਾਡੇ ਗਾਣੇ ਬਣਾਉਣ ਵਾਲਿਆਂ ਦਾ ਸਾਰਾ ਕੁਝ, ਬਹੁਤ ਅਫੋਰਡ ਕਰਨਾ ਬਹੁਤ ਔਖਾ ਆ। ਸੋ ਇਹ ਕਾਰਨ ਸੀਗਾ ਵੀ ਗਾਣੇ ਲੇਟ ਆਉਂਦੇ ਸੀ, ਪਰ ਆਪਾਂ ਹਟੇ ਨਹੀਂ। ਸਾਨੂੰ ਪਤਾ ਸੀ ਇੱਕ ਦਿਨ 1 ਨੰਬਰ 'ਤੇ ਜਾਣਾ ਜਾਣਾ, ਨਾ ਛੱਕਾ ਵੱਜਣਾ ਹੀ ਆ, ਭਾਵੇਂ ਇੱਕ ਸਕੋਰ ਲਈ ਜਾਂਦੇ ਹਾਂ, ਛੱਕਾ ਮਾਰ ਕੇ ਹਟਣਾ ਆਪਾਂ, ਹੈ ਨਾ। ਸੋ ਹੇਅਰ ਇਟ ਇਸ, ਅਤੇ ਕਬੱਡੀ ਤੁਸੀਂ ਕਿਹਾ, ਮਤਲਬ ਕਬੱਡੀ ਇੱਕ ਮਿਥ ਬਣੀ ਹੁੰਦੀ ਆ ਦਿਮਾਗ ਦੇ ਵਿੱਚ, ਜਿਹੜੇ ਸਪੋਰਟਸ ਪਰਸਨ ਹੁੰਦੇ ਨੇ ਡੀਸੈਂਟ ਬਹੁਤ ਹੁੰਦੇ ਨੇ, ਬਿਲਕੁਲ ਸਿੱਧੇ, ਇਮੋਸ਼ਨਸਲੈਸ, ਇਮੋਸ਼ਨਲੈਸ ਨਹੀਂ, ਐਕਸਪ੍ਰੈਸ਼ਨਸਲੈਸ ਆਈ ਮਸਟ ਸੇ। ਅਤੇ ਤੁਸੀਂ ਇੱਕਦਮ ਮਿਊਜ਼ਿਕ ਵੀਡੀਓ ਲੈ ਕੇ ਆ ਗਏ, ਗਾਣਾ ਲੈ ਕੇ ਆ ਗਏ, ਮਤਲਬ ਕੋਈ ਇੰਟਰਸਟ ਸੀਗਾ ਜਾਂ ਫਿਰ ਰਿਆਜ਼ ਵਗੈਰਾ ਕਿੱਦਾਂ ਸਿੱਖਿਆ? ਮੈਂ ਸ਼ੁਰੂ ਤੋਂ ਜਦੋਂ ਮੈਂ ਛੋਟਾ ਸੀ, ਬਚਪਨ ਤੋਂ ਮੇਰੀ ਆਵਾਜ਼ ਜਿੱਦਾਂ ਗਾਉਣ 'ਚ ਬਹੁਤ ਸੀ, ਸ਼ੁਰੂ ਤੋਂ ਹੀ ਗਾਉਂਦਾ ਸੀ ਸਟੇਜ, ਸਕੂਲ ਦੀਆਂ ਸਟੇਜਾਂ 'ਤੇ, ਕਾਲਜ ਦੀਆਂ ਸਟੇਜਾਂ 'ਤੇ ਮੈਂ ਗਾਉਂਦਾ ਹੁੰਦਾ ਸੀਗਾ। ਜਿੱਥੇ ਵੀ ਵਿਆਹ ਜਾਣਾ ਉੱਥੇ ਹੀ ਕੋਈ ਕਲਾਕਾਰ ਹੋਣਾ ਮੈਨੂੰ ਚੜ੍ਹਾ ਦੇਣਾ ਉਹਨਾਂ ਨੇ, ਹੈ ਨਾ, ਮੈਂ ਗਾਉਣਾ। ਉਹ ਖੇਡਦਿਆਂ ਵੀ, ਜਿੱਥੇ ਖੇਡਣ ਆਪਾਂ ਜੇ ਬਾਹਰ ਕਨੇਡਾ ਖੇਡਣ ਗਏ ਹਾਂ ਅਤੇ ਉੱਥੇ ਵੀ ਮੈਚਾਂ ਤੋਂ ਬਾਅਦ ਮੈਨੂੰ ਗਾਉਣ ਲਾ ਦੇਣਾ, ਹੈ ਨਾ, ਅਤੇ ਉੱਥੇ ਪੈਸੇ ਪੂਸੇ ਵਾਹ ਬਣ ਜਾਂਦੇ ਸੀ, ਵਾਹ, ਮੈਂ ਕਹਿਣਾ ਚਲੋ ਵੀ ਆਉਣ ਦੋ ਕੰਮ, ਹੈ ਨਾ, ਉੱਦਾਂ ਦੇ ਗਾਣੇ ਮੈਂ ਬੋਲਣੇ ਉੱਥੇ। ਸੋ ਇਹ ਚੀਜ਼ਾਂ ਮੈਨੂੰ ਹੌਲੀ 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 ਕਰਕੇ ਅਤੇ ਮੈਂ ਪੱਕਾ ਗਾਉਣ ਵਾਲੇ ਪਾਸੇ ਹੀ ਆ ਗਿਆ ਵੀ ਮੈਂ ਗਾਉਣਾ ਹੀ ਹਾਂ ਹੁਣ, ਹੈ ਨਾ। ਸੋ ਇੱਕ ਸਟੇਜਾਂ 'ਤੇ ਗਾਉਣਾ ਅਤੇ ਫਿਰ ਸਿੱਖੇ ਹੋਏ ਜਿਹੜੇ ਨੇ ਇੰਡਸਟਰੀ ਦੇ ਵਿੱਚ, ਉਹਨਾਂ ਨਾਲ ਕੰਪੀਟੀਸ਼ਨ ਕਰਨਾ, ਸਟ੍ਰੈਟਜੀ ਹੋਣੀ ਆ ਦਿਮਾਗ ਦੇ ਵਿੱਚ, ਕਿਉਂਕਿ ਬਹੁਤ ਸਾਰੇ ਸਿੱਖੇ ਹੋਏ ਨੇ, ਕੁਝ ਸਿੱਖ ਰਹੇ ਨੇ ਅਤੇ ਤੁਸੀਂ ਸਟੇਜਾਂ 'ਤੇ ਗਾ ਕੇ ਇੱਥੇ ਤੱਕ ਆਇਓ, ਹਰ ਕੋਈ ਆਇਆ, ਬਟ ਇੱਕ ਸਿੱਖਣ 'ਚ ਬਹੁਤ ਫਰਕ ਹੁੰਦਾ। ਸੋ ਕਿਵੇਂ ਉਸ ਚੀਜ਼ ਨੂੰ ਟੈਕਲ ਕਰੋ? ਜਦੋਂ ਮੈਂ ਪਹਿਲਾ ਗਾਣਾ ਕਰ ਲਿਆ ਲੋਕਾਂ ਨੇ ਬਹੁਤ ਪਿਆਰ ਦਿੱਤਾ ਜੀ, ਉਸ ਤੋਂ ਬਾਅਦ ਫਿਰ ਮੈਨੂੰ ਲੱਗਾ ਵੀ ਮੈਨੂੰ ਸਿੱਖਣਾ ਚਾਹੀਦਾ, ਹੈ ਨਾ, ਵੀ ਮੈਂ ਸਟੇਜਾਂ 'ਤੇ ਗਾਉਣਾ, ਹੈ ਨਾ। ਸਟੇਜ 'ਤੇ ਗਾਉਣ ਲਈ 3 ਘੰਟੇ ਸਾਨੂੰ ਸਿੱਖਿਆ ਹੋਣਾ ਬਹੁਤ ਜ਼ਰੂਰੀ ਆ। ਫਿਰ ਉਸ ਤੋਂ ਬਾਅਦ ਮੈਂ ਪ੍ਰੋਪਰ ਸਿੱਖਣਾ ਸ਼ੁਰੂ ਕੀਤਾ ਅਤੇ ਬਹੁਤ
ਅਤੇ ਵਧੀਆ ਤਰੀਕੇ ਨਾਲ ਪ੍ਰੋਪਰ ਜੇ ਆਪਾਂ ਸਟੇਜ 'ਤੇ ਵੀ ਜਾਂਦੇ ਹਾਂ ਅਤੇ ਉਹਦੇ ਵਿੱਚ ਦਿੱਕਤ ਨਹੀਂ ਸਾਨੂੰ ਆਉਂਦੀ, ਹੈ ਨਾ। ਸੋ ਇਹ ਚੱਕਰ ਸੀਗਾ, ਸ਼ੁਰੂ ਨਹੀਂ ਸੀ ਕੀਤਾ ਸਿੱਖ ਕੇ, ਪਰ ਉਹ ਤੋਂ ਬਾਅਦ ਪ੍ਰੋਪਰ ਸਿੱਖਣਾ ਸ਼ੁਰੂ ਕਰਤਾ। ਹਾਂਜੀ, ਇਹ ਵੀ ਬਹੁਤ ਵੱਡੀ ਸਟੇਟਮੈਂਟ ਆ, ਸ਼ਾਇਦ ਕੋਈ ਕੋਈ ਦੇ ਪਾਉਂਦਾ। ਅਤੇ ਇੱਕ ਵਾਰ ਡੈਮੋ ਹੋ ਜਾਏ, ਜ਼ਰਾ ਦਿਖਾ ਦੇ ਉਹਨਾਂ ਨੂੰ ਕਹਿ ਜੀ ਆਵਾਜ਼। ਅੱਛਾ, ਉੱਧਰ ਮੈਂ ਖਰਾਬ ਜੀ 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 ਦੈਟਸ ਓਕੇ, ਕੰਟੀਨਿਊ ਕੰਟੀਨਿਊ। ਇਹ ਮੈਂ ਕਹਿ ਸਕਦੀ ਹਾਂ, ਹੀ ਇਜ਼ ਵੈਰੀ ਸ਼ਾਏ। ਫਿਰ ਮੈਂ ਸਹੀ ਕਿਹਾ ਸੀ ਨਾ ਕਿ ਸਪੋਰਟਸ ਪਰਸਨ ਜਿਹੜੇ ਆ ਬਿਲਕੁਲ ਐਕਸਪ੍ਰੈਸ਼ਨ ਲੈਸ ਹੁੰਦੇ ਨੇ, ਬਿਲਕੁਲ ਸਿੱਧਾ ਦੇਖ ਕੇ ਚੱਲਦੇ ਆ। ਹਾਂਜੀ ਹਾਂਜੀ, ਕਿਹੜਾ ਗਾਣਾ ਸੁਣੋਗੇ ਦੱਸੋ, ਇਹੋ ਹੀ ਜਿਹੜਾ? ਕੋਈ ਵੀ, ਬਸ ਜਿਸ 'ਚ ਪਤਾ ਲੱਗ ਜਾਵੇ ਕਿ ਹਾਂ ਮੁੰਡੇ 'ਚ ਦਾਮਾ ਆਵਾਜ਼ ਬਹੁਤ ਸੋਹਣੀ ਆ। ਮੈਂ ਪਹਿਲਾ ਗਾਣਾ ਸੁਣਾਉਣਾ ਜਿਹੜਾ ਮੈਂ ਬਿਨਾਂ ਸਿੱਖੇ ਵੀ ਕਹਿ ਸਕਦੇ, ਮੈਂ ਸਟੇਜਾਂ 'ਤੇ ਗਾਉਂਦਾ ਹੀ ਹੁੰਦਾ ਸੀਗਾ, ਪਰ ਲਾ ਲਓ ਤੁਸੀਂ ਮੈਂ ਬੇੜਾ ਕਰ ਲਿਆ, ਹੈ ਨਾ ਗਾਣਾ। ਮੈਂ ਉਹ ਗਾਣਾ ਸੀਗਾ, ਹਾਏ ਔਖਾ ਏ ਤੈਨੂੰ ਛੱਡਣਾ, ਬਿਨ ਤੇਰੇ ਰਹਿ ਹੋਣਾ ਨਹੀਂ, ਨਾਲ ਤੇਰੇ ਸਾ ਚੱਲਦੇ ਵਿਛੜ ਕੇ ਵੇ ਜੀ ਹੋਣਾ ਨਹੀਂ, ਤੇਰੇ ਲਈ ਮੈਂ ਜਾਨ ਵੀ ਰੱਖਦਾ ਥੋੜ੍ਹੀ ਆ ਸੱਜਣਾ, ਮੰਗ ਦੁਆਵਾਂ ਪਿਆਰ ਮੈਂ ਪਾਇਆ ਦਿਲ ਤੋੜੀ ਨਾ ਸੱਜਣਾ, ਮੰਗ ਦੁਆਵਾਂ ਪਿਆਰ ਮੈਂ ਪਾਇਆ ਦਿਲ ਤੋੜੀ ਨਾ ਸੱਜਣਾ, ਦਿਲ ਤੋੜੀ ਨਾ ਸੱਜਣਾ। ਸੋਸ਼ਲ ਮੀਡੀਆ 'ਤੇ ਆਈ ਐਮ ਇਫ ਆਈ ਐਮ ਨੋਟ ਰੋਂਗ ਇਹ ਗਾਣਾ ਬਹੁਤ ਜ਼ਿਆਦਾ ਵਾਇਰਲ ਹੋਇਆ ਸੀਗਾ, ਜਿਹੜੇ ਸੋਸ਼ਲ ਮੀਡੀਆ ਪਲੇਟਫਾਰਮ। ਹਾਂਜੀ ਹਾਂਜੀ, ਬਿਲਕੁਲ ਬਿਲਕੁਲ, ਉੱਥੇ ਗਾਣਾ ਵਾਇਰਲ ਹੋਇਆ। ਬਟ ਜੇ ਮੈਂ ਤੁਹਾਨੂੰ ਪੁੱਛਾ ਇੱਕ ਆਰਟਿਸਟ ਲਈ ਸੋਸ਼ਲ ਮੀਡੀਆ ਹੈਂਡਲ, ਕਿਉਂਕਿ ਅੱਜ ਕੱਲ੍ਹ ਤਾਂ ਇਹ ਹੋ ਗਿਆ ਬਹੁਤ ਸਾਰੇ ਆਰਟਿਸਟ ਦੀ ਸਟੇਟਮੈਂਟਸ ਹੁੰਦੀ ਆ ਕਿ ਸਾਡਾ ਸੋਸ਼ਲ ਮੀਡੀਆ ਹੀ ਕਾਫੀ ਆ, ਸਾਨੂੰ ਮੀਡੀਆ ਦੀ ਪ੍ਰੈਸ ਦੀ ਕੋਈ ਲੋੜ ਨਹੀਂ ਆ। ਸੋ ਇੱਕ ਸੋਸ਼ਲ ਮੀਡੀਆ ਬਹੁਤ ਇੰਪੋਰਟੈਂਟ ਰੋਲ ਪਲੇ ਕਰਦਾ, ਤੁਸੀਂ ਕਿੰਨਾ ਕੀ ਆਪਦੇ ਆਪ ਨੂੰ ਸੋਸ਼ਲ ਮੀਡੀਆ 'ਤੇ ਫਲੋਡ ਕਹਿ ਲਵਾ ਜਾਂ ਪ੍ਰਮੋਟ ਕਰਦੇ ਹੋ? ਨਹੀਂ, ਆਪਣੀ ਵੱਲੋਂ ਤਾਂ ਪੂਰਾ ਜ਼ੋਰ ਲਾਈਦਾ ਪ੍ਰਮੋਟ ਕਰਨ ਦਾ, ਹੈ ਨਾ। ਜਿੰਨਾ ਵੀ ਆਪਾਂ, ਜਿੰਨਾ ਕੁ ਸਾਨੂੰ ਰੱਬ ਨੇ ਦਿੱਤਾ ਵਾ ਦਿਮਾਗ ਵੀ ਆਪਾਂ ਸੋਸ਼ਲ ਮੀਡੀਆ 'ਤੇ ਆਪਣਾ ਵਰਤ ਸਕੀਏ, ਉਹਨਾਂ ਕੁ ਆਪਾਂ ਕਰਦੇ ਰਹੇ ਹਾਂ। ਪਰ ਹੁਣ ਗਾਣਾ ਆ ਗਿਆ, ਹੁਣ ਸੋਸ਼ਲ ਮੀਡੀਆ 'ਤੇ ਵੀ ਜ਼ਿਆਦਾ ਐਕਟਿਵ ਹੋਵਾਂਗੇ। ਪਹਿਲਾਂ ਲੱਗਦਾ ਨਹੀਂ ਵੀ ਜ਼ਿਆਦਾ ਐਕਟਿਵ ਹੋਣਾ, ਪਹਿਲਾਂ ਗਾਣਾ ਹਿੱਟ ਕਰਨਾ ਬਹੁਤ ਜ਼ਰੂਰੀ ਆ। ਮੈਨੂੰ ਲੱਗਦਾ ਵੀ ਆਪਣਾ ਸਾਡਾ ਕੰਮ ਬੋਲਣਾ ਚਾਹੀਦਾ, ਨਾ ਕਿ ਸਾਡੇ ਸ਼ੋਸ਼ੇ ਬੋਲਣਾ, ਹੈ ਨਾ। ਸੋ ਹੁਣ ਕਰਨ ਔਜਲਾ ਨਾਲ ਗਾਣਾ ਕਰਕੇ ਆਲਰੇਡੀ ਨੰਬਰ ਟ੍ਰੈਂਡਿੰਗ 1 'ਤੇ ਚੱਲ ਰਹੇ ਤੁਸੀਂ, ਹੈ ਨਾ, ਅਤੇ ਬਹੁਤ ਲੋਕਾਂ ਦੀ ਨਜ਼ਰਾਂ 'ਚ ਆ ਚੁੱਕੇ ਹੋ, ਕਿਸੇ ਦੀ ਪੋਜ਼ਿਟਿਵ 'ਚ, ਕਿਸੇ ਦੀ ਨੈਗੇਟਿਵ 'ਚ। ਹੁਣ ਕਿਵੇਂ ਟੈਕਲ ਕਰਨਾ ਇੰਨਾ ਹੇਟਰਡ, ਜਾਂ ਲਵ ਤਾਂ ਆਲਰੇਡੀ ਕਰ ਹੀ ਰਹੇ ਹੋ ਬਟ ਇੰਨੇ ਹੇਟਰਡ ਨੂੰ, ਕਿਉਂਕਿ ਕਰਨ ਔਜਲਾ ਇਜ਼ ਆਈ ਟੋਲਡ ਯੂ ਕਿ ਉਹ ਹਮੇਸ਼ਾ ਹੀ ਪੋਪੂਲਰ ਨੇ ਕੰਟਰੋਵਰਸੀਜ਼ ਦੇ ਕਰਕੇ, ਸੋ ਉਹਨਾਂ ਦੇ ਕਰਕੇ ਤੁਸੀਂ ਵੀ ਹੁਣ ਹਾਈਲਾਈਟ ਹੋ ਰਹੇ ਹੋ, ਸੋ ਕਿਵੇਂ ਉਸ ਚੀਜ਼ ਨੂੰ ਕਰੋਗੇ? ਨਹੀਂ, ਆਪਣੇ ਪਿਆਰ ਕਰਨ ਵਾਲੇ ਹੀ ਆ ਸਾਰੇ, ਆਪਾਂ ਰੱਖਣੇ ਵੀ ਪਿਆਰ ਵਾਲੇ ਹੀ ਆ, ਹੇਟ ਕਿਸੇ ਨੂੰ ਕਰਨੇ ਨਹੀਂ। ਪਿਆਰ ਵਾਲੇ ਅਸੀਂ ਰੱਖਦੇ ਹਾਂ ਬਟ ਇੰਨਾ ਤੁਸੀਂ ਜਦ ਪੋਪੂਲਰ ਹੁੰਦੇ ਹੋ ਨਾ ਤਾਂ ਹੇਟਰਡ ਆਪਣੇ ਆਪ ਆ ਜਾਂਦਾ। ਜਿਹੜੇ ਹੁਣ ਜਿਨ੍ਹਾਂ ਦਾ ਕੰਮ ਹੀ ਹੇਟ ਕਰਨਾ, ਉਹਨਾਂ ਨੇ ਤਾਂ ਕਰਨਾ ਹੀ ਕਰਨਾ ਜੀ। ਬਾਕੀ ਜ਼ਿਆਦਾ ਜ਼ਿਆਦਾ ਆਡੀਅੰਸ ਜਿਹੜੀ ਹੁੰਦੀ ਉਹ ਪਿਆਰ ਵਾਲੀ ਹੁੰਦੀ ਆ। ਕੁਝ ਲੋਕ ਹੁੰਦੇ ਆ ਜਿਹੜੇ ਆਪਣੇ ਮਤਲਬ ਲਈ ਹੇਟ ਕਰਦੇ ਆ ਜਾਂ ਕੁਛ, ਉਹ ਉਹਨਾਂ ਨੂੰ ਆਪਾਂ ਰੋਕ ਵੀ ਨਹੀਂ ਸਕਦੇ, ਉਹਨਾਂ ਕਰਨਾ ਹੀ ਕਰਨਾ ਜੀ। ਹਾਂਜੀ ਜੀ। ਸੋ ਜਾਂਦੇ ਜਾਂਦੇ ਮੈਂ ਗਾਣਾ ਇਹ ਜ਼ਰੂਰ ਪੁੱਛਣਾ ਸੀਗਾ, ਮੈਥ ਕਿਹਨੇ ਨਾ ਰੱਖਿਆ ਅਤੇ ਤੁਹਾਡਾ ਖੁਦ ਦਾ ਮੈਥ ਕਹਿ ਜਾਏ? ਬਾਅਦ ਖੁਦ ਦਾ ਮੈਥ ਤਾਂ ਇੱਡਾ ਵਧੀਆ ਨਹੀਂ ਆ, ਪਰ ਕਰਨ ਵੀ ਗਾਣਾ ਜਦੋਂ ਉਹਨਾਂ ਲਿਖਿਆ ਗਾਣਾ ਅਤੇ ਉਹ ਤੋਂ ਹੀ ਉਹਨਾਂ ਨੇ ਮੈਥ, ਮੈਂ ਪੁੱਛਿਆ ਵੀਰ ਗਾਣੇ ਦਾ ਨਾਂ ਕੀ ਰੱਖਣਾ, ਕਹਿੰਦੇ ਮੈਥ। ਉਹਨਾਂ ਦੇ ਵਿੱਚ ਪਲੱਸ ਮਾਈਨਸ ਕਈ ਕੁਝ ਪਾਇਆ ਇੱਦਾਂ ਦਾ, ਹੈ ਨਾ, ਜਿਹੜੇ ਤੋਂ ਮੈਥ। ਹਾਂਜੀ, ਸੋ ਪਹਿਲੀ ਵਾਰ ਮੈਂ ਮੈਥ ਸੁਣੂੰਗੀ, ਅੱਜ ਤੱਕ ਮੈਂ ਸੋਲਵ ਕੀਤਾ ਹੈ, ਅੱਜ ਮੈਂ ਸੁਣੂੰਗੀ ਤੁਹਾਡੇ ਤੋਂ। ਜਾਂਦੇ ਜਾਂਦੇ ਦਰਸ਼ਕਾਂ ਨੂੰ ਇੱਕ ਵਾਰ ਮੈਥ ਦੇ ਦਿਓ। ਉੱਠ ਕੇ ਸਵੇਰੇ ਬੋਡੀ ਪੰਪ ਕਰਦਾ, ਖੂਨ ਜੰਪ ਕਰਦਾ, ਮੈਂ ਨਾਰਾਂ ਡੰਪ ਕਰਦਾ, ਬਲੱਡ ਵਾਂਗੂ ਅੱਖਾਂ ਵੇਖ ਲਾਲ ਗੋਰੀਏ, ਚਾਹ ਦੇ ਨਾਲ ਗੋਰੀਏ ਨੀ ਕਾਲਾ ਮਾਲ ਗੋਰੀਏ, ਉੱਠਾਂ ਤੜਕੇ ਜੱਟ ਬੜ ਕੇ, ਉਹ ਨਸ਼ਾ ਹੁੰਦਾ ਗੁੜੇ ਮੇਰੇ ਕੋਲੇ ਖੜ ਕੇ, ਚੈਸਟ 'ਤੇ ਟੱਕ ਵੈਲ ਪੁਣੇ ਦੀ ਗਵਾਹੀ, ਮੌਤ ਦੇ ਸਰੂਰ ਨਾਲ ਟੈਟਨੀ, ਸਰੀ ਤੋਂ ਪੰਜਾਬ, ਪੰਜਾਬ ਤੋਂ ਵਲੈਤ ਨਹੀਂ, ਕਿੰਨੇ ਕਿੰਨੇ ਯਾਰ ਆਪੇ ਕਰ ਲਈ ਤੂੰ ਮੈਥ ਨਹੀਂ, ਸਰੀ ਤੋਂ ਪੰਜਾਬ, ਪੰਜਾਬ ਤੋਂ ਵਲੈਤ ਨਹੀਂ, ਕਿੰਨੇ ਕਿੰਨੇ ਯਾਰ ਆਪੇ ਕਰ ਲਈ ਤੂੰ ਮੈਥ ਨਹੀਂ। ਥੈਂਕ ਯੂ ਸੋ ਮੱਚ ਦਿਲਜੀਤ ਜੀ, ਇਟ ਵਾਸ ਲਵਲੀ ਟਾਕਿੰਗ ਟੂ ਯੂ। ਥੈਂਕ ਯੂ ਜੀ, ਬਹੁਤ ਬਹੁਤ ਤੁਹਾਡਾ ਵੀ ਧੰਨਵਾਦ। ਸੋ ਇਹ ਸੀ ਸਾਡੇ ਨਾਲ ਬਹੁਤ ਹੀ ਜ਼ਿਆਦਾ ਟੈਲੈਂਟਡ ਅਤੇ ਨੰਬਰ 1 ਟ੍ਰੈਂਡਿੰਗ ਨੰਬਰ 1 'ਤੇ ਚੱਲ ਰਿਹਾ ਦਿਲਜੀਤ ਕਰਨ ਔਜਲਾ ਇਹਨਾਂ ਦਾ ਗਾਣਾ ਆਇਆ। ਸੋ ਇਟ ਵਾਸ ਲਵਲੀ ਕਨਵਰਸੇਸ਼ਨ ਵਿਦ ਹਿਮ, ਬਹੁਤ ਸਾਰੀਆਂ ਗੱਲਾਂ ਇਹਨਾਂ ਨੇ ਦੱਸੀਆਂ, ਥੋੜ੍ਹੇ ਜਿਹੇ ਸ਼ਾਏ ਹੈਗੇ ਆ, ਬਟ ਜਦ ਨੈਕਸਟ ਇੰਟਰਵਿਊ 'ਚ ਮਿਲ ਗਏ ਆਈ ਐਮ ਸ਼ੋਰ ਤੁਸੀਂ ਬਹੁਤ ਖੁੱਲ੍ਹ ਕੇ ਬੋਲੋਗੇ। ਆਈ ਐਮ ਵੇਟਿੰਗ ਫੋਰ ਦੈਟ। ਸੋ ਥੈਂਕ ਯੂ ਸੋ ਮੱਚ ਫੋਰ ਵਾਚਿੰਗ ਅਸ। ਵੀਡੀਓ ਜਰਨਲਿਸਟ ਆਨੰਦ ਦੇ ਨਾਲ ਸੋਨਾਲੀ ਨੇਗੀ ਸਾਈਨਿੰਗ ਆਫ।